गुरु गोविंद दो खड़े काके लागू पाए, बलहारी गुरु आपने गोविंद दियो बताए। गुरु अते गोविंद जदों सामने खड़े होन उदों किसनू प्रणाम करना चाहिदा है, तां उसका उत्तर है गुरु नू, क्योंकि एक गुरु ही है जिस दे सच्चे ज्ञान नाल सानू गोविंद दे दर्शन हो सके। ते इहो नज़ारा मजीठा शहर दे शहीद कैप्टन अमरदीप सिंह सरकारी सीनियर सैकेंडरी स्मार्ट स्कूल मजीठा विखे देखन नू मिलिया, जिथे प्रिंसीपल मोना कौर अते उना दे टीचरों वल्लों कड़ी मेहनत नाल बच्चों नू दित्ती सिक्ख्या दा परिणाम अव्वल आए बच्चों दे रूप विच दिखाई दिता। ते उना अव्वल आए बच्चों नू सन्मानित करन लई मजीठा शहर दे आम आदमी पार्टी दे आगू सुखजिंदर राज सिंह लाली मजीठिया दी धर्मपत्नी डॉक्टर सतिंदर कौर अते उना दी टीम वल्लों स्कूल कैंपस विच पहुँच के आए अव्वल आए बच्चों नू सन्मानित किया गया। Sandeep Kaur from Plus One, daughter of Nishan Singh. Isha, daughter of Rajkumar from Plus One Eight. Kamalpreet Kaur, daughter of Rajinder Singh from Plus One B. Simrat Kaur, daughter of Satnam Singh from Plus One H. बहुत ही सत्कारित मैम प्रिंसिपल मोना जी और सारे स्टाफ मेंबर्स इस स्कूल दे और मेरे बहुत ही प्यारे बच्चे हो और मैनू और मेरी टीम नू इत्थे आके बहुत ही खुशी हुई है भी असी उन्हां बच्चों नू सन्मानित कर रहे हैं, उन्हां बच्चों नू मोटिवेट कर रहे हैं जिन्हां ने कुछ बहुत वधिया अचीव किया और मैरिट दे विच आए ने। बेटे मैं क्योंकि गर्मी है मैं ज़्यादा कुछ नहीं कहना, कोई भी चीज़ जिंदगी दे विच ऐसी नहीं है जिहड़ी तुसी अचीव नहीं कर सकते, क्योंकि मैं एक एग्जाम्पल हाँ, तुहानू नहीं पता क्योंकि मैं भी इस तरह ही एक लाइन च बैठी हुंदी सीगी और सब तो पिछे बैठी हुंदी सीगी और जदों लगना भी टीचर कोई वेखदा तो थोड़ा जिहा दूसरे दे पिछे हो जाणा, बिल्कुल कॉन्फिडेंस नहीं सीगी, बिल्कुल कंपलैक्स जिहड़े जिन्हां नूं असीं कहिंदे आ उन्हां दी भरिया एक इंसान सी मैं। पर जिंदगी दे विच अगर तुसीं ठान लैंदे हो सवेरे उठ के अपने आप नाल गल जरूर करो भी मैं हर एक चीज़ कर सकदी हाँ, मैं ये भी कर सकदी हाँ। जनरली की हुंदा भी छोटी जी चीज़ देख के असीं घबरा जांदे आ भी ये तो मेरे को होनी नहीं है, होनी नहीं है तो जिंदगी च कहना ही नहीं ना कदी भी ये मेरे को होना नहीं है, यही कहना भी मैं हर एक चीज़ कर सकती हाँ और अज मैं उहदे विचों कुछ ना कुछ करके दिखाउणा और तुसीं देखोगे तुहाडे च दिन ब दिन किन्नी ज़्यादा चेंज आएगी और तुहाडा होर जिहड़े वधिया काम करन नूं वधिया पढ़न नूं
ਉਹਦਾ ਦਿਲ ਕਰੇਗਾ। ਕੋਈ ਵੀ ਚੀਜ਼ ਪੈਂਡਿੰਗ ਨਾ ਕਰੋ ਵੀ ਮੈਂ ਕੱਲ੍ਹ ਨੂੰ ਕਰ ਲਾਂਗੀ, ਅੱਜ ਮੈਂ ਆਹ ਨਹੀਂ ਪੜ੍ਹਨਾ, ਮੈਂ ਕੱਲ੍ਹ ਨੂੰ ਪੜ੍ਹਾਂਗੇ। ਕਦੀ ਵੀ ਕੋਈ ਚੀਜ਼ ਕੱਲ੍ਹ 'ਤੇ ਨਾ ਛੱਡੋ, ਚਾਹੇ ਉਹਦਾ ਇੱਕ ਪੋਰਸ਼ਨ ਜ਼ਰੂਰ ਪੜ੍ਹੋ। ਔਰ ਕਦੀ ਵੀ ਤੁਹਾਨੂੰ ਮੁਸ਼ਕਲਾਂ ਨਹੀਂ ਆਉਣਗੀਆਂ। ਮੁਸ਼ਕਲਾਂ ਉਦੋਂ ਆਉਂਦੀਆਂ ਜਦੋਂ ਅਸੀਂ ਹਰ ਚੀਜ਼ ਨੂੰ ਪੈਂਡਿੰਗ ਕਰਦੇ ਹਾਂ। ਮੈਂ ਬਹੁਤ ਸਾਰੀਆਂ ਆਦਤਾਂ ਦੇਖੀਆਂ ਲੋਕਾਂ ਦੀਆਂ, ਕਈ ਵਾਰੀ ਅਪਲਾਈ ਕਰਨਾ ਹੋਏ 2 ਮਹੀਨੇ ਪਏ ਹੁੰਦੇ ਆ, ਔਰ 2 ਮਹੀਨੇ ਸੋਚਦੇ ਰਹਿੰਦੇ ਆ ਵੀ ਮੈਂ ਅਪਲਾਈ ਕਰਨਾ, ਮੈਂ ਅੱਜ ਅਪਲਾਈ ਕਰ ਦੇਣਾ, ਮੈਂ ਅੱਜ ਕੱਲ੍ਹ ਨੂੰ ਅਪਲਾਈ ਕਰ ਦੇਣਾ। ਅਤੇ ਇੱਕ ਦਿਨ ਕੀ ਹੁੰਦਾ ਵੀ ਲਾਸਟ ਡੇ ਆ ਜਾਂਦਾ, ਉਦਣ ਪਹੁੰਚੜ ਪਈ ਹੁੰਦੀ ਹੈ ਵੀ ਹੁਣ ਕੀ ਕਰਨਾ, ਕੋਈ ਡਾਕੂਮੈਂਟ ਨਹੀਂ ਲੱਭਦਾ, ਕੋਈ ਕਿਤੇ ਆ, ਕੋਈ ਕਿਤੇ ਆ। ਮੇਰਾ ਮਤਲਬ ਇਹ ਆ ਵੀ ਉਹ ਪੂਰੇ 2 ਮਹੀਨੇ ਵੀ ਅਸੀਂ ਇੱਕ ਟੈਨਸ਼ਨ ਦੇ ਵਿੱਚ ਗੁਜ਼ਾਰੇ ਵੀ ਮੈਂ ਅਪਲਾਈ ਕਰਨਾ, ਤਾਂ ਉਹੀ ਚੀਜ਼ ਅਗਰ ਅਸੀਂ ਪਹਿਲੇ ਦਿਨ ਹੀ ਅਪਲਾਈ ਕਰ ਦਿੰਦੇ ਤਾਂ 2 ਮਹੀਨੇ ਸਾਨੂੰ ਬਿਲਕੁਲ ਸੈਟਿਸਫੈਕਸ਼ਨ ਹੋਣੀ ਸੀਗੀ ਵੀ ਇਹ ਮੈਂ ਕੰਮ ਕਰ ਲਿਆ। ਇਸ ਲਈ ਜ਼ਿੰਦਗੀ ਦੇ ਵਿੱਚ ਕਦੀ ਵੀ ਕੋਈ ਪੈਂਡਿੰਗ ਨਾ ਕਰੋ, ਔਰ ਇਹ ਚੀਜ਼ ਤਾਂ ਮਨ 'ਚੋਂ ਕੱਢ ਕੇ ਜਾਣਾ ਅੱਜ ਸਕੂਲ ਦੇ ਵਿੱਚੋਂ ਵੀ ਮੈਂ ਕੋਈ ਚੀਜ਼ ਜਿਹੜੀ ਨਹੀਂ ਕਰ ਸਕਦਾ। ਹਰ ਇੱਕ ਚੀਜ਼ ਤੁਸੀਂ ਕਰ ਸਕਦੇ ਹੋ। ਪਰਮਾਤਮਾ ਨੇ ਹਰ ਇੱਕ ਬੱਚੇ ਦੇ ਵਿੱਚ ਇੰਨੇ ਜ਼ਿਆਦਾ ਕਪੈਸਿਟੀ ਦਿੱਤੀਆਂ ਨੇ, ਸਿਰਫ ਉਹ ਡਿਵੈਲਪ ਨਹੀਂ ਹੁੰਦੀਆਂ, ਔਰ ਡਿਵੈਲਪ ਜਿਹੜੀਆਂ ਤੁਹਾਡੇ ਬਹੁਤ ਹੀ ਜਿਹੜੇ ਇੰਟੈਲੀਜੈਂਟ ਟੀਚਰਸ ਨੇ ਉਹ ਕਰ ਰਹੇ ਆ, ਔਰ ਐਫਰਟ ਤਾਂ ਬੇਟੇ ਆਪ ਕਰਨੀ ਪੈਂਦੀ ਆ। ਕਦੀ ਵੀ ਕੋਈ ਕਿਸੇ ਨੂੰ ਘੋਲ ਕੇ ਨਹੀਂ ਪਿਆ ਸਕਦਾ। ਜਿੰਨੀ ਦੇਰ ਐਫਰਟ ਨਹੀਂ ਕਰੋਗੇ ਕੋਈ ਚੀਜ਼ ਅਚੀਵ ਨਹੀਂ ਕਰ ਸਕਦੇ। ਇਸ ਲਈ ਅੱਜ ਪ੍ਰਣ ਕਰੋ ਵੀ ਜਿਹੜੇ ਬੱਚੇ ਅੱਜ ਇੱਥੇ ਖੜ੍ਹੇ ਸੀਗੇ, ਨੈਕਸਟ ਈਅਰ ਮੈਂ ਵੀ ਇਸ ਸਟੇਜ 'ਤੇ ਖੜ੍ਹੇ ਹੋਣਾ, ਔਰ ਮੈਨੂੰ ਆਸ ਆ ਵੀ ਉਹ ਬਿਲਕੁਲ ਤੁਸੀਂ ਉਸ ਚੀਜ਼ 'ਤੇ ਪੂਰੇ ਉਤਰੋਗੇ। ਬਹੁਤ ਬਹੁਤ ਬੈਸਟ ਵਿਸ਼ਿਜ਼ ਮੇਰੇ ਵੱਲੋਂ। ਗੋਡ ਬਲੈਸ ਯੂ, ਜਿਉਂਦੇ ਵਾਸਤੇ ਰਹੋ ਔਰ ਹਮੇਸ਼ਾ ਤਰੱਕੀਆਂ ਕਰੋ। ਮੈਂ ਇਹਨਾਂ ਸਾਰਿਆਂ ਦਾ, ਡਾਕਟਰ ਸਤਿੰਦਰ ਦਾ, ਉਹਨਾਂ ਦੀ ਟੀਮ ਦਾ ਬਹੁਤ ਹੀ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਆ ਕੇ ਸਮੇਂ ਸਮੇਂ 'ਤੇ ਸਾਡੇ ਬੱਚਿਆਂ ਨੂੰ ਜੋ ਹੈਗਾ ਐਪਰੀਸ਼ੀਏਟ ਕੀਤਾ। ਇਹ ਸਾਡੇ ਕੋਲ ਉੱਧਰ ਵੀ ਸ਼ਾਮਿਲ ਹੋਏ ਸੀ ਬੋਇਜ਼ ਵਿੰਗ ਦੇ ਵਿੱਚ ਵੀ। ਬੇਟਾ ਉੱਧਰ ਵੀ ਇਹੀ ਗੱਲਾਂ ਮੈਂ ਕਹਿ ਕੇ ਆਈ ਹਾਂ ਕਿ ਬੱਚਿਓ, ਜਿਹੜੇ ਬੱਚੇ ਕੋਈ ਵੀ ਔਨਰ ਪ੍ਰਾਪਤ ਕਰਦੇ ਆ, ਇੱਥੇ ਖੜ੍ਹੇ ਹੈਗੇ, ਉਹਨਾਂ ਨੂੰ ਸਨਮਾਨ ਦਿੱਤਾ ਗਿਆ। ਤੁਸੀਂ ਜਿਹੜੇ ਸਾਹਮਣੇ ਬੈਠੇ ਹੋਏ ਹੋ, ਤੁਹਾਡਾ ਵੀ ਦਿਲ ਕਰਦਾ ਹੈ ਨਾ ਕਿ ਅਸੀਂ ਵੀ ਇੱਥੇ ਆ ਕੇ ਮੈਡਲਸ ਲਈਏ। ਅਤੇ ਬੇਟਾ, ਜਿਹੜੇ ਟਾਈਮ ਆਪਾਂ ਸਮਝ ਆ ਜਾਈਏ, ਆਪਣੀ ਇੰਨੀ ਕੋਸ਼ਿਸ਼ ਕਰੋ, ਇੰਨੀ ਮਿਹਨਤ ਕਰੋ ਕਿ ਅਸੀਂ ਜਾ ਕੇ ਸਾਲ ਦੇ ਆਖਿਰ ਦੇ ਵਿੱਚ ਆਪਣੇ ਵਿੱਦਿਆ ਦੇ ਵਿੱਚ, ਪੜ੍ਹਾਈ ਦੇ ਖੇਤਰ 'ਚ ਅਤੇ ਹੋਰ ਖੇਤਰਾਂ ਦੇ ਵਿੱਚ ਵੀ ਜੋ ਕੁਛ ਵੀ ਪਾਇਆ ਉਹਦਾ ਸਨਮਾਨ ਪ੍ਰਾਪਤ ਕਰੀਏ, ਆਪਣਾ ਨਾਮ ਉੱਚਾ ਕਰੀਏ, ਆਪਣੇ ਪੇਰੈਂਟਸ ਦਾ ਨਾਮ ਉੱਚਾ ਕਰੀਏ, ਆਪਣੇ ਸਕੂਲਰ ਦਾ ਨਾਮ ਉੱਚਾ ਕਰੀਏ ਅਤੇ ਆਪਣੇ ਮਜੀਠੇ ਦਾ ਨਾਮ ਉੱਚਾ ਕਰੀਏ। ਕਿੰਨਾ ਵਧੀਆ ਲੱਗੇਗਾ ਅਗਰ ਬੱਚੇ ਕੋਈ ਅਗਰ ਟੋਪ ਰੈਂਕਸ 'ਤੇ ਜਾਣ, ਕਿਤੇ ਅੱਗੇ ਜਾਣ, ਪੁੱਛਿਆ ਜਾਏ ਕਿੱਥੋਂ ਦੇ ਬੱਚੇ ਆ, ਤਾਂ ਕੀ ਸੁਣਨ ਨੂੰ ਆਏ ਕਿ ਸਰਕਾਰੀ ਸਕੂਲ ਮਜੀਠਾ ਦੇ ਬੱਚੇ ਹੈਗੇ ਆ। ਜਿੰਨੇ ਬੈਠੇ ਹੋ ਬੇਟਾ, ਅੱਜ ਇਹ ਚੀਜ਼ ਮਨ ਦੇ ਵਿੱਚ ਧਾਰ ਲਓ। ਤਾਂ ਮੈਂ ਫਿਰ ਇੱਕ ਵਾਰ ਡਾਕਟਰ ਸਤਿੰਦਰ ਅਤੇ ਉਹਨਾਂ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਅਤੇ ਉਹਨਾਂ ਤੋਂ ਗੁਜ਼ਾਰਿਸ਼ ਕਰਦੀ ਹਾਂ ਕਿ ਉਹ ਵੀ ਸਾਡੇ ਬੱਚਿਆਂ ਨੂੰ ਕੋਈ ਦੋ ਸ਼ਬਦ ਕਹਿ ਕੇ ਥੋੜ੍ਹਾ ਹੋਰ ਮੋਟੀਵੇਟ ਕਰਨ ਕਿ ਉਹ ਥੋੜ੍ਹੇ ਹਰ ਖੇਤਰ ਦੇ ਵਿੱਚ ਹੋਰ ਅੱਗੇ ਆਉਣ। ਧੰਨਵਾਦ। ਹਾਂਜੀ, ਸਾਡੇ ਵਿੱਚ ਜਿਸ ਨੂੰ ਸੁਣਾਵਾਂ ਦਿੰਦੇ ਹੋ ਵਧੀਆ ਸਾਡੇ